बिस्मिल्लाह रहमान रहीम। अस्सलामु अलैकुम। वेख रहे हो तुसीं अपना सुरखियां चैनल ते मैं तुहाडा मेज़बान दशान। भरावां वास्ते रोजाना दी नवीं तो नवीं ते अच्छी तो अच्छी वीडियो लैके हाजर हो वीदा। उम्मीद करना इंशाअल्लाह भरावां नूं वीडियो पसंद आउंदी है। वीडियो नूं लाइक भी कर दिओ, वीडियो नूं शेयर भी कर दिओ। सब तो पहला अपने चैनल नूं करना सबसक्राइब, तो बैल आइकन का बटन जिहड़ा जरूर दबा लेना ताकि साडी आवण वाली नवीं तो नवीं वीडियो जिहड़ी है भरावां तक आसानी पहुँच सके। वीडियो जी बना लगे, वीडियो इस तरह है भाई गुलशेर की वीडियो है, सिलसिलावार वीडियो जी है, दूसरे वार जरा बनती पी है। पिछली भी वीडियो जी इन्होंने एतवार वाले दिहाड़े पिछले टाइम बनी, लेकिन सोमवार को सुबह जरा ना 10 बजे इन्होंने वीडियो अपलोड हुई, तो अज भी उस तरह उस रूटीन उस वार से जरा वीडियो इंशाला भरावान लगेगी। बाकी वीडियो का एड्रैस इंज है, जिला इन्हों का गुजरात है, तहसील भी इन्हों की गुजरात है, पिंड जोड़ा इन्हों का ना टिब्बी सिंह हो, किसी भी भरावना हो। लोकेशन इन्हों की इस तरह है कि गुजरात तो निकल के आ जाना है, पुराना जोड़ा डिंगा रोड है उस रोड के उत्ते पिंड आता चेचियाँ, चेचियाँ जिस वे बढ़ना तो रोड के उत्ते जोड़ा ना बोर्ड इन्हों का लगे है टिब्बी सिंह का। मजीद किसी भी भरा दूरों आना है नंबर जोड़ा इन्हों का स्क्रीन पर लगता, उद्दे तो लोकेशन भी मंगा लेनी है, तो उस लोकेशन से भी आ जाना है। बाकी जी गलबात है डंगर की, वो रूटीन वाइज अगे भी तुम वीडियो वेखते हो, एक एक माह से जाके सारी तफसील जी है, तो प्यार मुहब्बत वाला मुल है ना वो इंशाला इन्हों को पूछाते, तो अलहमदुलिल्लाह इन्हों के डेरे ते आ भी है, इन्हों का माल वेख के इन्हों का हलाक वेख के तो अलहमदुलिल्लाह दिल खुश होंगे। तो उम्मीद करना कि सारे भरावान का अज भी जोड़ा माल वेख के इन्हों का मुल वेख के जिस पिछली वीडियो की तरह सारे भरावान ने नवी वीडियो ही पसंद की, इन्हों का माल भी तो मुल भी, तो इंशाला अज भी जोड़ा डंगर ने 3 या 4 उन्हें वीडियो के लाने ने, डंगर भी सामने आ जाते हैं, तो मुल भी जोड़ा ना वो इंशाला सामने आ जाता। तो उम्मीद है कि पिछली वीडियो की तरह ये भी वीडियो जी है सारे भरा जोड़े ने पसंद कर, बाकी वीडियो करने जी शुरू बिला तखीर जी। हलाक वेख के ना दिल खुश कर दिल कर थोड़ा टाइम गुजारे ना अगली गल नसीबां दी। मैं यही गल कहांगा जेड़ा भी भरा है माल लेना एक बारी डेरे ते आओ, माल भी वेखो ते हलाक भी वेखो। भैया जी एक दुनिया ते हलाक ही हलाक है और है भी इत्थे दुनिया ते की है, ते जेड़ा को भरा आंदा वो अपना नसीबा लैके आंदा, कोई को किसे ते मगर इंज नहीं आंदा, इस वास्ते हलाक ही हलाक इस दुनिया ते आए सारिआं भरावां नूं अस्सलामु अलैकुम मेरी तरफों, वेखण वालिआं नूं और वीडियो चाढ़न वालिआं नूं सारिआं नूं अस्सलामु अलैकुम। पूरी अपने जिन्ने सबसक्राइबर ने उन्हां नूं वी और अपनी जिहड़ी टीम है कबीला जी बिलकुल, देखो जी ये एक टीम है कबीले की शक्ल दे विच सारे अपना जिहड़ा ने कि मेहनत पे करदे ने, और देखो अल्लाह पाक ਉਹਨਾਂ ਦੀ ਮਿਹਨਤ ਦਾ ਉਹਨਾਂ ਨੂੰ ਸਿੱਲਾ ਰਿਜ਼ਕ ਵੀ ਦਿੰਦਾ ਪਿਆ, ਰਿਜ਼ਕ ਵੀ ਦਿੰਦਾ ਨਾਲ ਇੱਜ਼ਤ ਵੀ ਦਿੰਦਾ, ਇੱਜ਼ਤ ਵੀ ਦਿੰਦਾ ਪਿਆ, ਠੀਕ ਹੈ। ਇਹ ਅੱਲਾਹ ਪਾਕ ਕੋਲੋਂ ਇੱਜ਼ਤ ਜਿਹੜੀ ਮੰਗਣੀ ਚਾਹੀਦੀ ਹੈ, ਰਿਜ਼ਕ ਤੇ ਰੱਬ ਨੇ ਜੋ ਸਮਾਨਾਂ ਦੇ ਪਾਸੇ ਸਮਾਨਾਂ ਤੇ ਲਿਖਿਆ ਉਹ ਹੀ ਮਾਲਕ ਨੇ ਉਹ ਲੱਭਣੇ ਲੱਭਣਾ। ਕਿੰਨੇ ਜੇ ਅੱਜ ਜਿਹੜਾ ਵੀਡੀਓ ਚ ਲਾਣੇ ਡੰਗਰ ਆਏ ਜੇ 5, 2 ਮੱਝਾਂ ਅਕਰਮ ਨਾਂ ਜੇ ਪਿੰਡੀ ਦਾ ਖੰਨੇ ਪੁੱਲ ਤੇ ਉਹਨੇ ਡੇਰਾ ਬਣਾਇਆ ਜੇ, 2 ਮੱਝਾਂ ਉਹ ਲੈ ਗਿਆ ਜੇ ਤੇ 3 ਮੱਝਾਂ ਬਕਾਇਆ ਜਿਹੜੀਆਂ ਜੇ ਉਹ ਹੈ ਹੁਣ ਵੀਡੀਓ ਵਿੱਚ ਚੜ ਦੇਣੀਆਂ। ਪਿਛਲੀ ਵੀਡੀਓ ਦੇ ਰੈਫਰੈਂਸ ਨਾਲ ਹੀ ਆਏ ਨੇ ਜੀ, ਪਿਛਲੀ ਵੀਡੀਓ ਦੇ ਰੈਫਰੈਂਸ ਨਾਲ ਹੀ ਆਏ ਨੇ ਆ ਕੇ, ਤੇ ਉਹਨਾਂ ਸਰਕਾਰ ਮੇਰੀ 2 ਮੱਝਾਂ ਜਿਹੜੀਆਂ ਨੇ ਉਹ ਤਾਜ਼ੀਆਂ ਸੂਈਆਂ ਸਨ ਉਹ ਮੱਝਾਂ ਲੈ ਗਏ ਜੇ, ਅੱਜ ਦਾੜੀ ਕੋਈ 9-10 ਵਜੇ ਨਾਲ ਆਏ ਨੇ ਉਹ ਮੱਝਾਂ 2 ਲੈ ਗਏ ਨੇ, 3 ਮੱਝਾਂ ਬਕਾਇਆ ਜੇ ਆਈ ਸਮਝ ਉਹ ਚਾਹਣ। ਸਿਰਫ 3 ਮੱਝਾਂ ਹੀ ਨੇ ਜੀ, ਸਿਰਫ 3 ਮੱਝਾਂ ਹੀ, 3 ਸੂਈਆਂ ਨੇ ਜੀ, 3 ਸੂਈਆਂ ਨੇ, ਇੱਕ ਤੇ ਪਹਿਲਣ ਨੇ ਨਾ ਜੀ, ਇੱਕ ਮੱਝ ਪਹਿਲਣ ਨੇ, ਇੱਕ ਮੱਝ ਦੂਜੇ ਸੂਏ ਤੇ ਇੱਕ ਮੱਝ ਤੀਸਰੇ ਸੂਏ ਪਹਿਲਣ ਤੋਂ ਸ਼ੁਰੂ ਕਰੀਏ ਜੀ, ਪਹਿਲਣ ਤੋਂ ਸ਼ੁਰੂ ਕਰੀਏ, ਲਿਆਓ ਜੀ ਨੰਬਰ 1 ਜਿਹੜਾ ਨਾ ਪਹਿਲਣ ਜਿਹੜੀ ਏ ਨਮੈਸ਼ੀ ਵੀ ਏ ਤੇ ਸ਼ਕੀਨ ਵੀ ਏ, ਸ਼ਕੀਨ ਵੀ ਏ ਭਰਾਵਾਂ ਦੇ ਸਾਹਮਣੇ ਆ ਜਾਂਦੀ ਏ। ਲੇਕਿਨ ਹਾਜੀ ਸਾਹਿਬ ਗੱਲ ਏ ਜੀ,
ਕਿ ਝੋਟੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਵੇ ਬਿਲਕੁਲ ਪਹਿਲਣ ਹੋ ਕੇ ਝੋਟੀ ਦੀ ਬੁੱਤੀ ਵੇਖਣੀ ਪੂਰਾ ਕਰੋ ਜੀ ਬੁੱਤੀ ਤੋਂ ਇੱਕ ਵਾਰੀ ਜਿਹੜਾ ਸ਼ੁਰੂ ਕਰਨੀ ਹੈ ਵਹਾਣੀ ਜਿਹੜੀ ਹੈ ਪੂਰੀ ਹੈ ਪੈਸੇ ਦੇ ਕੇ ਲਿਆਂਦੀ ਹੈ ਬਿਲਕੁਲ ਅਗਲੀ ਗੱਲ ਤੇ ਨਸੀਬਾਂ ਦੀ ਹੈ ਨਸੀਬਾਂ ਦੀ ਹੈ ਜਿਹੜੇ ਦੇ ਭਰਾ ਦੇ ਨਸੀਬ ਜੀ ਹੋਈ ਜਾਂ ਜਿੱਥੇ ਇਹਦਾ ਪੱਠਾ ਨਸੀਬ ਹੋਏ ਨਾ ਜਾਂ ਉੱਥੇ ਨੇ ਟੁਰ ਜਾਣਾ ਟੁਰ ਜਾਣਾ ਪਹਿਲਣ ਹੋ ਕੇ ਬੁੱਤੀ ਵੇਖਣੀ ਹੈ ਜੀ ਵੇਲ ਵੇਖਣੀ ਹੈ ਪਹਿਲਣ ਹੋ ਕੇ ਗੁੱਲਾ ਵੇਖਣਾ ਝੋਟੀ ਦਾ ਪਹਿਲਣ ਹੋ ਕੇ ਓਲ ਨੀ ਕਰਨ ਲੱਗੀ ਲੱਤ ਨੀ ਲਾਉਣ ਲੱਗੀ ਏਡੀ ਕੁ ਸੀਲ ਸਾਹੂ ਹੋਵੇ ਦੀ ਤੇ ਚੁਆਈ ਬੜੀ ਮੋਟੀ ਤੇ ਪੋਲੀ ਹੋਵੇ ਅਗਰ ਲੰਮੀ ਕਰਕੇ ਇੱਕ ਵਾਰੀ ਟੁਰ ਹੋ ਜੀ ਜਿਹੜਾ ਪੂਰੀ ਬਲਾਲ ਨੂੰ ਤਸੱਲੀ ਕਰਾਉਣ ਦਿਓ ਥਣ ਲਬਾਸ ਤੇ ਝੋਟੀ ਦੀ ਸ਼ਾਨ ਚੌਕਤ ਸਾਰੀ ਜਿਹੜੀ ਹੈ ਭਰਾਵਾਂ ਦੇ ਸਾਹਮਣੇ ਤੇ ਥਣ ਜਿਹੜਾ ਦੋਹਰਾ ਤੇ ਮੁੱਠ ਮੁੱਠ ਪਹਿਲਣਾ ਸਾਰੀਆਂ ਨੂੰ ਏਡਾ ਸੋਹਣਾ ਗੁੱਲਾ ਨਹੀਂ ਲੱਗਦਾ ਇਹ ਘੱਟ ਇਸ ਤਰ੍ਹਾਂ ਦੀਆਂ ਪਹਿਲਣਾ ਹੁੰਦੀਆਂ ਜੀ ਅੱਲਾ ਪਾਕ ਨੇ ਇਹਨੂੰ ਤੇ ਮੂੰਹ ਵਿੱਚੋਂ ਇਹ ਚੋਗੀ ਹੋਵੇ ਦੀ ਦੋ ਦੁੱਧ ਦੀਆਂ ਦੰਦੀਆਂ ਜੇ ਦੋ ਦੋ ਸਾਈਡਾਂ ਤੇ ਖੜੀਆਂ ਹੋਣਗੀਆਂ ਮੂੰਹ ਚੋ ਚਾਰ ਜਾਂ ਮੂੰਹ ਚੋ ਜੀ ਮੂੰਹ ਚੋ ਇੱਕ ਵਾਰੀ ਇਹ ਮਾਰੀਓ ਜੀ ਕੈਮਰਾ ਵੇਖ ਲਿਓ ਚੋਗੀ ਪੱਕੀ ਚੋਗੀ ਜੀ ਜਾਣ ਦਿਓ ਜੀ ਸਿੰਘ ਜਿਹੜਾ ਜੈਨੂਅਨ ਤੇ ਮਾਸ਼ਾਅੱਲਾ ਸਾਰੀ ਜਿਹੜੀ ਹੈ ਗੋਲ ਗੋਲ ਸ਼ਾਨ ਦੀ ਆਪ ਹੀ ਜਿਹੜੀ ਹੈ ਮਾਲਕ ਹੈ ਅਗਲੀ ਭਰਾਵਾਂ ਨੇ ਆਪ ਹੀ ਵੇਖ ਲੈਣੀ ਹੈ ਭਾਈ ਕੋਈ ਸ਼ੇਰ ਕਿੰਨੇ ਕੁ ਦਿਨਾਂ ਦੀ ਸੋਈ ਹੈ ਇਹਨੂੰ ਅੱਜ 12ਵਾਂ ਦਿਨ ਜੇ ਸੋਈ 12ਵਾਂ ਦਿਨ ਇਹ ਮਗਰ ਇਹਦੇ ਕਟਾ ਜੇ ਮਗਰ ਇਹ ਹੀ ਹੈ ਨਾ ਜੀ ਇਹ ਕਟਾ ਜੇ ਠੀਕ ਹੋ ਗਿਆ 12ਵਾਂ ਦਿਨ ਨੇ ਸੋਏ ਆ ਜੀ ਮੈਲਾ ਛਾਲਾ ਨਹੀਂ ਹੈ ਨਹੀਂ ਮੈਲ ਛਾਲਾ ਜੇ ਨਹੀਂ ਸਟੋਰੀ ਠੀਕ ਹੈ ਕਿੰਨੀਆਂ ਕੋ ਭਾਈ ਗੁਲਸ਼ੇਰ ਇਸ ਟਾਈਮ ਧਾਰਾਂ ਨੇ ਦੇ ਕੋਲੇ ਇਸ ਵੇਲੇ ਸਾਰੀ ਝੋਟੀ ਨੂੰ ਚੋ ਲਈਏ ਤੇ 11 ਕਿਲੋ ਦੁੱਧ ਹੋਵੇ ਦਾ ਬੱਚੇ ਨੂੰ ਇੱਕ ਇੱਕ ਥਣ ਦੇ ਲਈਏ ਤੇ 9 ਕਿਲੋ ਝੋਟੀ ਕੋਲੇ ਦੁੱਧ ਹੋਵੇ ਤਿੰਨਾਂ ਥਣਾਂ ਦਾ ਤਿੰਨਾਂ ਥਣਾਂ ਦਾ ਜੇ ਸਾਰੀ ਚੋ ਲਓ ਤੇ 11 ਕਿਲੋ ਸਾਰੀ ਝੋਟੀ ਚੋ ਲਓ ਤੇ 11 ਕਿਲੋ ਦੁੱਧ ਹੋਵੇ ਦਾ ਪਹਿਲਣ ਹੋ ਕੇ ਓਲ ਨਹੀਂ ਕਰਨ ਲੱਗੀ ਲੱਤ ਨਹੀਂ ਲਾਉਣ ਲੱਗੀ ਵੰਗੇ ਦੀ ਜ਼ਰੂਰਤ ਨਹੀਂ ਕਿਸੇ ਸ਼ਾਹ ਦੀ ਜ਼ਰੂਰਤ ਨਹੀਂ ਹੋਣ ਲੱਗੀ ਸਿੰਘ ਜੈਨੂਅਨ ਨੇ ਜੀ ਸਿੰਘ ਜੈਨੂਅਨ ਨੇ ਸ਼ਕਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਅੱਖਾਂ ਦੋਵੇਂ ਇੱਕੋ ਜਿਹੀਆਂ ਅੱਖਾਂ ਦੋਵੇਂ ਇੱਕੋ ਜਿਹੀਆਂ ਧੁੰਨੀ ਕੋਲੀ ਦਾ ਨਿਸ਼ਾਨ ਹੈ ਜੀ ਜੀ ਮਾਸ਼ਾਅੱਲਾ ਜੀ ਹਾਂਜੀ ਭਾਈ ਗੁਲਸ਼ੇਰ ਛੱਡ ਦਿਓ ਬਲਾਲ ਆਪੇ ਵਹਾ ਲੈਂਦਾ ਅਗਲੀ ਵੀ ਗੱਲ ਹੁਣ ਸੁਣਾਓ ਜੀ ਨੰਬਰ 1 ਜਿਹੜੀ ਹੈ ਨਾ ਝੋਟੀ ਜੀ ਜਿਸ ਤਰ੍ਹਾਂ ਸੋਹਣੀ ਹੈ ਨਾ ਜੀ ਜੀ ਇਸੇ ਤਰ੍ਹਾਂ ਦਾ ਮੁੱਲ ਵੀ ਸੋਹਣਾ ਲਾਣਾ ਇਹ ਨਾ ਭਰਾ ਆਖਣਗੇ ਦੀਆਂ ਤਰੀਫਾਂ ਚੁੱਕੀਆਂ ਕਰ ਲਈਆਂ ਨੇ ਜੀ ਜੀ ਮੁੱਲ ਵੀ ਚੁੱਕ ਲਿਆ ਜੀ ਜੀ ਲਿਆਂਦੀ ਹੈ ਤੋਹਫਾ ਕਰਕੇ ਦੇਣੀ ਹੈ ਕਿਸੇ ਭਰਾ ਨੂੰ ਇਹ ਜੀ ਤੋਹਫੇ ਦੇ ਤੌਰ ਤੇ ਹੀ ਆਉਂਦੀ ਹੈ ਤੇ ਤੋਹਫਾ ਕਰਕੇ ਦੇਣੀ ਹੈ ਮੁੱਲ ਭਾਵੇਂ ਇਸ ਝੋਟੀ ਦਾ 3 ਪੇ ਕਰੀਏ ਤੇ ਭਾਵੇਂ 3.5 ਪੇ ਕਰੀਏ ਠੀਕ ਹੈ ਝੋਟੀ ਇਹ ਕਿ ਲਿਆਂਦੀ ਹੈ ਤੇ ਭਰਾਵਾਂ ਨੂੰ ਵਖਾਣ ਵਾਸਤੇ ਤੇ ਵੇਚਣ ਵਾਸਤੇ ਇਹਦਾ 2,00,000 ਤੇ 45,000 ਰੁਪਇਆ ਲੈ ਲਾ ਸਰਕਾਰ ਮੇਰੀ ਅੱਜ ਚੌਥਾ ਦਿਨ ਸੂਈ ਨੂੰ ਠੀਕ ਹੈ ਮੌਕੇ ਤੇ ਮੱਝੀ ਕੋਲੇ 12 ਕਿਲੋ ਦੁੱਧ ਹੋਵੇ ਦਾ ਚੋਵੇ ਚੁਆਈ ਚੀੜੀ ਹੋਵੇ ਲਾ ਮਾਈ 2-3 ਕਰੇ ਕੋਈ ਥਣਾ ਵਿੱਚ ਨੁਕਸ ਹੋਵੇ ਤੇ ਭਾਈ ਜੀ ਮੈਨੂੰ ਅੱਧੀ ਜ਼ਬਾਨ ਨਾਲ ਆਖੇ ਮੈਂ ਆਵਣ ਜਾਣ ਦਾ ਕਿਰਾਇਆ ਦਿਆਂ ਦਾ ਤੇ ਮੱਝ ਘਰ ਮੰਗਵਾਦਾ ਜੀ ਇੰਨੀਆਂ ਤਸੱਲੀਆਂ ਤੇ ਇੰਨੀਆਂ ਗਰੰਟੀਆਂ ਨੇ ਜੀ ਗੱਲ ਉਹ ਕਰਨੀ ਹੈ ਕਿ ਜਿਹੜੀ ਪੱਕੀ ਪੀਟੀ ਜਿਹਨੂੰ ਪਹਿਰਾ ਦੇ ਲੈਣਾ ਜੀ ਬਿਲਕੁਲ ਅਗਲੀ ਗੱਲਬਾਤ ਤੇ ਨਸੀਬਾਂ ਦੀ ਹੈ ਨਾ ਬੱਚਾ ਕਿਸ ਮਗਰ ਜੀ ਇਹਦੇ ਮਗਰ ਇਹ ਕੱਟਾ ਜੇ ਬੈਠਿਆ ਅੱਜ ਚੌਥਾ ਦਿਨ ਜੇ ਮਾਈ ਠੀਕ ਹੈ ਧਾਰਾਂ ਕਿੰਨੀਆਂ ਦੱਸੀਆਂ ਜੇ ਦੀਆਂ ਦੁੱਧ ਇਸ ਮਾਈ ਕੋਲੇ ਦੱਸਿਆ ਜੇ 12 ਕਿਲੋ 12 ਕਿਲੋ ਜੀ ਤਿੰਨਾਂ ਥਾਣਾਂ ਦਾ ਜੀ ਨਹੀਂ ਸਾਰੀ ਮਾਝ ਕੋਲ ਸਾਰੀ ਦਾ ਜਾ ਅੱਜ ਚੌਥੇ ਦਿਨ ਦੀ ਮਾਈ ਸੂਈ ਜੇ ਮੌਕੇ ਤੇ ਮਾਝੀ ਕੋਲ ਸਾਰੀ ਮਾਈ ਕੋਲੇ 12 ਕਿਲੋ ਦੁੱਧ ਹੋਵੇ ਤਾਂ ਠੀਕ ਹੋ ਗਿਆ ਕੀ ਡਿਮਾਂਡ ਕਰਦੇ ਹੋ ਭਾਈ ਗੁਲਸ਼ੇਰ ਨੰਬਰ 1-2 ਜਿਹੜੀ ਜੇ ਕਿੰਨੇ ਦੀ ਦੇ ਸਕਣੀ ਹੈ ਕਿਸੇ ਭਰਾ ਨੂੰ ਜਾਇਜ਼ ਜੀ ਰੋਜ਼ੀ ਰੱਖ ਕੇ ਜਿਸ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਮੁੱਲ ਪੱਕੇ ਲਾਏ ਜੇ ਨਾ ਜਾਇਜ਼ ਜੀ ਰੋਜ਼ੀ ਰੱਖ ਕੇ ਉਸੇ ਤਰ੍ਹਾਂ ਲਾਣਾ ਪਿਛਲੀ ਵੀਡੀਓ ਦੀ ਤਰ੍ਹਾਂ ਭਰਾ ਵੀਡੀਓ ਜਿਹੜੀ ਹੈ ਪਸੰਦ ਕਰਨ ਮਾਲ ਵੀ ਤੇ ਮੁੱਲ ਵੀ
ਕਿੰਨੇ ਦੀ ਦੇ ਸੜਨੀ ਇਹ ਲਾਲਾ ਜੀ ਮਾਈ ਦੇਸੜਾਂ ਦੇ 2,27,000 ਰੁਪਏ ਜੀ 2,27,000 ਰੁਪਏ ਜੀ ਨੰਬਰ ਜਿਹੜੀ ਹੈ ਜੀ 2 ਜਾ ਰਾਜ਼ੀ ਤੇ ਫਿਰ ਬਣਦਾ ਹੈ ਨਾ ਅਗਲੀ ਗੱਲ ਤੇ ਨਸੀਬ ਬਣਦੀ ਹੈ ਮੈਂ ਕਹਿੰਦਾ ਚੀਜ਼ ਆਲੋ ਵੇਖ ਕੇ ਗੱਲ ਹੁੰਦੀ ਇਹ ਚੀਜ਼ ਦੀ ਤੇ ਰੇਟ ਦੀ ਮਾਲ ਮੁੱਲ ਦੀ ਮੁੱਲ ਦੀ ਮਾਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਮੁੱਲ ਵੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੋਈ ਭਰਾ ਇਹ ਗੱਲ ਨਾ ਆਖੇ ਦਾ ਵਾ ਵੀਡੀਓ ਤੇ ਚਾੜ ਕੇ ਮੰਗ ਕੇ ਤੇ ਬਹਿ ਰਿਹਾ ਆਈ ਸਮਝ ਉਹ ਕੰਮ ਕੋ ਨਾ ਹੋਵੇ ਜ਼ਿੰਦਾਬਾਦ ਜੀ ਵੇਚਣ ਵਾਸਤੇ ਲਿਆਂਦੀਆਂ ਨੇ ਜੀ ਆ ਤੇ ਵੇਚਣੀਆਂ ਨੇ ਆਈ ਸਣੀਆਂ ਨੇ ਜੀ ਲਿਓ ਜੀ ਅੱਗੇ ਜਿਹੜੀ ਹੈ ਨਾ ਨੰਬਰ 3 ਜੀ ਜੀ ਖੋਲੋ ਜੀ ਨੰਬਰ 3 ਆ ਗਈ ਤੇ ਸੂਆ ਲੈਂਦੀ ਹੈ ਜੀ ਤੀਸਰਾ मगर जे कटी ला चुआ दी माई साफ सुथरी है खान पीन दी चंगी है आई समय शक्ल तुहाडियां अखां दे सामने आ जी शक्ल भी ते बुत्ती भी ते सनाप भी जा ओ सारा जेड़ा भरावां दे सामने जी जी ਕਿੰਨਾ ਕੋਈ ਧਾਰਾ ਨੇ ਹੱਥਾ ਮੈਂ ਦੇਖੋ ਐਸ ਮਾਈ ਕੋਲੇ ਦੁੱਧ ਧਵੇ ਦਾ ਸਾਰੀ ਮਾਝ ਕੋਲੇ 11 ਕਿਲੋ ਸਾਰੀ ਮਾਝ ਕੋਲੇ ਸਾਰੀ ਮਾਈ ਕੋਲੇ 11 ਕਿਲੋ ਦੁੱਧ ਧਵੇ ਦਵਾਂ ਟਾਈਮਾਂ ਦਾ ਦਵਾਂ ਟਾਈਮਾਂ ਦਾ ਠੀਕ ਹੋ ਗਿਆ ਜਿਹਦਾ ਦਿਲ ਕਰਦਾ ਆ ਕੇ ਬੇਚਾਕ ਆ ਕੇ ਸ਼ਾਮੀ ਵਿੱਚ ਹੋਵੇ ਭਰਾ ਮੇਰੇ ਕੋਲ ਰਵੇ ਜਿੰਨੇ ਜੋਗਾ ਮਾੜਾ ਗਰੀਬ ਆਇਆ ਦਰਾਤੀ ਤਾਬਿਆਦਾਰੀ ਵੀ ਕਰਾਂਦਾ ਸਵੇਰ ਸਵੇਲੇ ਉੱਠ ਕੇ ਮਾਝ ਫੇਰ ਚੋਏ ਜੀ ਚੋ ਕੇ ਜੇ ਉਹਦੇ ਮਾਫਕ ਆਵੇ ਤੇ ਫੇਰ ਭਰਾ ਅਗਲੀ ਗੱਲ ਕਰਕੇ ਤੇ ਮਾਝ ਗੱਡੀ ਚ ਪਾਏ ਤੇ ਲੈ ਜੀ ਜ਼ਿੰਦਾਬਾਦ ਜੀ ਲਬਾਸ ਜਿਹੜਾ ਧੁਨੀ ਤੋਂ ਲੈ ਕੇ ਮੋਤਰੀ ਤਾਂ ਕਿ ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਮੈਂ ਤਰੀਫਾਂ ਪਿਆ ਕਰਾਂ ਤੇ ਉਹ ਫਾਇਦਾ ਕੋਈ ਨਹੀਂ ਕੈਮਰੇ ਦੀ ਅੱਖ ਨਾਲ ਭਰਾਵਾਂ ਨੇ ਆਪ ਹੀ ਵੇਖ ਆਪ ਹੀ ਵੇਖ ਲੈਣੀ ਕਿੰਨੇ ਦੀ ਦੇ ਸਣਨੀ ਹੈ ਭਾਈ ਗੁਲਸ਼ੇਰ ਇਹ ਜਾਇਜ਼ ਤੇ ਮਕੂਲ ਆਪਣੀ ਬੱਚਿਆਂ ਦਾ ਰਿਜ਼ਕ ਰੱਖ ਕੇ ਤੇ ਇਹ ਸਰਕਾਰ ਮੇਰੀ 2,22,000 ਦੀ ਮਾਈ ਦੇ ਸਣਨੀ ਜਾ ਰਾਜ਼ੀ ਆ ਤੇਰੇ ਤੇ ਨੰਬਰ ਜਿਹੜੀ ਹੈ ਜੀ 3 2,22,000 ਭਾਈ ਗੁਲਸ਼ੇਰ ਜੀ ਜੀ ਦੇਖੋ ਜੀ ਹਰ ਬੰਦਾ ਪੇਟ ਵਾਤੇ ਕੰਮ ਕਰਦਾ ਹੈ ਯਾ ਬਿਲਕੁਲ ਤੁਹਾਡਾ ਜਿਹੜਾ ਤਜਰਬਾ ਹੈ ਜੀ ਯਾ ਤੁਸੀਂ ਆਪਣਾ ਜਿਹੜਾ ਇੱਕ ਜ਼ਿਹਨ ਬਣਾਇਆ ਜਿਸ ਜ਼ਿਹਨ ਨਾਲ ਕਾਰੋਬਾਰ ਵੀ ਕਰਦੇ ਹੋ ਜੀ ਜੀ ਇੱਕ ਮਾਝ ਜੈਜ਼ ਦੀ ਕਿੰਨੀ ਰੋਜ਼ੀ ਲੱਭ ਜੇ ਤੇ ਮਾਝ ਦੇ ਸੜਨੀ ਚਾਹੀਦੀ ਮੈਂ ਕਹਿੰਦਾ ਵਾ ਜੈਜ਼ ਦੀ ਰੋਜ਼ੀ ਘਰ ਮਾਝ ਕਿੱਲੇ ਤੇ ਵਿਕੇ ਤੇ 5-6,000 ਰੁਪਇਆ ਮਜ਼ਦੂਰੀ ਲੱਭ ਜੇ ਤੇ ਕੋਈ ਬੰਦੇ ਨੂੰ ਬੰਦਰ ਬੜਾ ਠੀਕ ਹੈ ਸ਼ੁਕਰ ਅਲਹਮਦੁਲਿਲਾ ਮੱਝਾਂ 4-5 ਹੁੰਦੀਆਂ ਨੇ ਉਹ ਵਾਰ ਦਾ ਰੁਪਇਆ 35-35,000 ਬਣ ਜਾਂਦਾ ਸ਼ੁਕਰ ਅਲਹਮਦੁਲਿਲਾ ਬੰਦਾ ਰੱਜ ਤੇ ਉਹ ਵੀ ਤੇ ਸਾਡੇ ਕੋਲ ਭਰਾ ਹੈ ਨੇ ਨਾ ਜਿਹੜੇ 7-800 ਦੀ ਦਿਹਾੜੀ ਲਾ ਕੇ ਤੇ ਰਾਤ ਚ ਪਾਉਂਦੇ ਨੇ ਜੀ ਬਿਲਕੁਲ ਤੇ ਸ਼ੁਕਰ ਅਲਹਮਦੁਲਿਲਾ ਅਸੀਂ ਤੇ ਉਸ ਮਾਲਕ ਦੇ ਬੜੇ ਇਹਸਾਨ ਸਮਝਨੇ ਆ ਆਈ ਸਮਝ ਤੇ ਮਾਂ ਪਿਓ ਦੀਆਂ ਇਹ ਦੁਆਵਾਂ ਨੇ ਆਈ ਸਮਝ ਤੇ ਜਿਨ੍ਹਾਂ ਨਾਲ ਅਸੀਂ ਇਹ ਇੱਥੋਂ ਤੁਹਾਡੀ ਅਪੜੇ ਆਪਣੇ ਦੇਖੋ ਜੀ ਜਿੰਨਾ ਚਿਰ ਮਾਂ ਪਿਓ ਦੁਆ ਹੈ ਨਾ ਉਹਨਾਂ ਦੀ ਮਗਰ ਤੇ ਅਲਹਮਦੁਲਿਲਾ ਕਿਰੇ ਕੰਡ ਕਿਸੇ ਮੈਦਾਨ ਚ ਲੱਗ ਕਿਸੇ ਮੈਦਾਨ ਵਿੱਚ ਬਾਕੀ ਵੀ ਇੱਕ ਵਾਰੀ ਬੁਲਾ ਲਓ ਸਾਰੇ ਡੰਗਰਾਂ ਵਾਲੇ ਕੈਮਰਾ ਮਾਰ ਕੇ ਨਾ ਤੇ ਆ ਜਾ ਇੱਕ ਵਾਰੀ ਨਾਰਾ ਜਿਹੜਾ ਅੱਜ ਮਾਰਨਾ ਤੇ ਸਾਰਿਆਂ ਭਰਾਵਾਂ ਨੇ ਆ ਜਾਓ ਜੀ ਇੱਕ ਵਾਰੀ ਸਾਰੇ ਜਿਹੜਾ ਨੇ ਇੱਥੇ ਸਾਹਮਣੇ ਪੈਸ਼ੇਰ ਵੇਚਣ ਵਾਸਤੇ ਨਹੀਂ ਆ ਗਵਾਲ ਦੇਣੇ ਆ ਨਹੀਂ ਕੋਈ ਨਹੀਂ ਜੇ ਗਵਾਲ ਸਵਾਲ ਵੀ ਕੋਈ ਨਹੀਂ ਜੇ ਤੇ ਵੇਚਣ ਵਾਸਤੇ ਵੀ ਕੋਈ ਨਹੀਂ ਜੇ ਜ਼ਿਮੀਦਾਰ ਬੰਨੇ ਆ ਪੋ ਪੱਠਾ ਘਾੜ ਦਾ ਹੁੰਦਾ ਜੇ ਤੇ ਖਾਂਗੜਾ ਮੱਝਾਂ ਲੈ ਲੈਦੀਆਂ ਨੇ ਤੇ ਜਿਹੜੇ ਵੰਨ ਤਿਆਰ ਹੁੰਦੀਆਂ ਜੇ ਤੇ ਸਰਕਾਰ ਮੇਰੀ ਵੇਚ ਲੈਦੀਆਂ ਨੇ ਅੱਲਾ ਦੀ ਮਿਹਰਬਾਨੀ ਮਰਲੇ ਸ਼ਰਲੇ ਆ ਨੇ ਪੋ ਪੱਠਾ ਘਾੜ ਦਾ ਹੁੰਦਾ ਜੇ ਤੇ ਖਾਂਗੜ ਲੈ ਲਈਦੀ ਜੇ ਵੰਨ ਜਿਹੜੇ ਆਉਂਦੀ ਜੇ ਤੇ ਉਹਨੂੰ ਸਰਕਾਰ ਮੇਰੀ ਸੇਲ ਕਰ ਲਈਦਾ ਦੋ ਭਰਾ ਆ ਅਸੀਂ ਦੋਵੇਂ ਅਸੀਂ ਇੱਥੇ ਆ ਮਿਹਨਤ ਮੁਸ਼ਕਲ ਕਰਨੇ ਆ ਐਵੇਂ ਬੰਦਾ ਫੁੰਡਾ ਪਿਆ ਮਾਰੇ ਅਸ਼ਰਫ ਇਹਨਾਂ ਦੇ ਨਾਂ ਹੈ ਆਈ ਸਮਝੀਏ ਮੇਰੇ ਭਾਈ ਨੇ ਵੱਡੇ ਸਾਡੇ ਬਜ਼ੁਰਗ ਨੇ ਸਾਡੇ ਸੈਯਦ ਪਾਕ ਨੇ ਇਹਨਾਂ ਦੀਆਂ ਦੁਆਵਾਂ ਨੇ ਅੱਲਾ ਪਾਕ ਰੰਗ ਲਾਏ ਦੂਜੀ ਗੱਲ ਇਹ ਕਿ ਬਜ਼ੁਰਗਾਂ ਇੱਕ ਫੋਟੀ ਹੋਈ ਹੈ ਉਹ ਅੱਜ ਮੌਜੂਦ ਨਹੀਂ ਹੈ ਉਹ ਅੱਜ ਮੌਜੂਦ ਨਹੀਂ ਹੈ ਵੀ ਅੱਜ ਜ਼ਰਾ ਕੋ ਉੱਥੇ ਨੇ ਤੇ ਇਸ ਵਾਸਤੇ ਜ਼ਰਾ ਕੋ ਉਸ ਤਰ੍ਹਾਂ ਰੌਣਕ ਨਹੀਂ ਲੇਕਿਨ ਸਾਡੇ ਪੀਰ ਆਏ ਨੇ ਤੇ ਅਸੀਂ ਉਸੇ ਤਰ੍ਹਾਂ ਹੀ ਸਮਝੀਏ ਵਾ ਸਾਡੇ ਵਾਸਤੇ ਉਹ ਹੀ ਰੌਣਕ ਅਸੀਂ ਗੁਲਾਮ ਆ ਸੈਯਦਾਂ ਦੇ ਅੱਗੋਂ ਜਿਹੜੀ ਕਰੀਏ ਵੀਡੀਓ ਮਾਰੀਏ ਜੀ ਨਾਰਾ ਪਾਕਿਸਤਾਨ ਜ਼ਿੰਦਾਬਾਦ।